साहिबे कमाल धन धन श्री गुरु गोबिंद सिंह बादशाह जी का जो पावन इतिहास असी पिछले समय तो विचार रहे हैं ये गुरमुखों अंतम पड़ा दे वाल है। कल आप जी ने सरवन किया सी हजूर साहब नदेड़ की धरती दे उपर जो रहमतां जो बख्शिशां पातशाह ने कीतियां माल टेकरी दे अस्थान तो खजाना मंगवा के पातशाह जी ने सिखां विच तनखाहां वंडियां संगत साहिब वाले अस्थान दे उत्ते सतगुरु पातशाह अपना दीवान सजाउंदे रहे। हालातों देखदिया होया सतगुरु पातशाह जी ने माता साहब कौर जी ने वापस दिल्ली भेज दिता और बहादुर शाह पातशाह के चरणों में आके मत्था टेक के हीरा भेट करता है तो पातशाह ने चुक के वो हीरा नदी के सुट दिता। ये इतिहास आपने कल सरवण किया आओ गुरमुखो आप लड़ी नूं अगे लैके चलते हैं असीस बख्शदियां होईआं आरंभता तो पहला भावना सहित मन सुरत व्यक्तियों नूं एकागर करन दे लई उचारण करो आखो जी वाहे गुरु गोबिंद सिंह सतगुरु पातशाह ते बहादुर शाह गुरमुखो कदे कदे पातशाह बहादुर शाह नूं मिलदे ने पर हुण ओह गलबात अंदरों अंदरी रह नहीं गई सी क्योंकि गुरु गोबिंद सिंह पातशाह साहब का जो संपूर्ण जीवन आपां देखदे आ ते सतगुरु सदा ही शांति दे अमन दे हामी रहे। पातशाह ने सदा ही शांतमई रह के हर मसले नूं हल करन दा यतन किया एह गल बहादुर शाह दे नाल पातशाह ने की। एक साल दा लम्मा समा पातशाह बहादुर शाह दे नाल नाल रहे भी मसले दा हल जिहड़ा उह शांति नाल हो सके पर बादशाह पूरी तरह दे नाल अंदरों अंदरी सहमत नहीं सी इस करके हौली हौली बादशाह सी जिहड़ा वह अपने वादियां तो मुकर गया। जदों असीं इतिहासकारां नूं पढ़ते हाँ तो बहादुर शाह दे गुरमुखो अपने वादियां तो मुकरण दे मुख तीन कारण मने जांदे इतिहासकारां ने यह बड़े ध्यान दे नाल गल नूं समझियो। सब तो पहलां इतिहासकार जदों बादशाह बहादुर शाह दे आचरण दी उहदी शख्सियत दी गल करदे आ वी उह निजी तौर उत्ते किदां दा सी ते कुछ इतिहासकारां ने लिखिआ वी उह बाबर दे दादे अबू सैयद वर्गा सी क्योंकि मुगलिया जिहड़ी है उह सल्तनत ही चलदी पई है। बाबर पहला बादशाह सी हिंदुस्तान दा बाबर दा गुरमुखो दादा सी सैयद अबू जिहड़ा सैयद अबू सी ना वह भी कहिंदे मूंह दा बड़ा मिठा सी पर अंदरों वह बड़ा जालम बिरती वाला सी चलाक सी बड़ा उन्हें तख्त दे उत्ते बैठण दे लई लोकां नाल बड़े वड्डे वड्डे वादे कीते अपने इलाके दे विच मनसबदारां दे नाल सूबेदारां नाल समझौते भी कीते पर जदों तख्त उत्ते बैठ गया उह सारे वादे मुकर गया। उन्हें अपने दो वड्डे वजीरां नूं जिन्हां ने तख्त उत्ते बिठाउण दे लई उहदी मदद कीती सी अकबर दे दादा दी
ਉਹਨਾਂ ਨੂੰ ਮਾਰਨ ਤੋਂ ਵੀ ਉਹ ਝਿਜਕਿਆ ਨਹੀਂ ਸੀ। ਭਾਵ ਕਿ ਉਹ ਸੀ ਨਾ ਜਿਹੜਾ ਉਹ ਤਖ਼ਤ ਰਾਜ ਗੱਦੀ ਪ੍ਰਾਪਤ ਕਰਨ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ ਸੀ, ਕਿਸੇ ਵੀ ਹੱਦ ਤੱਕ ਝੁਕ ਸਕਦਾ ਸੀ, ਕਿਸੇ ਵੀ ਹੱਦ ਤੱਕ ਜ਼ੁਲਮ ਕਰ ਸਕਦਾ ਸੀ। ਅਤੇ ਇਤਿਹਾਸਕਾਰ ਕਹਿੰਦੇ ਨੇ ਬਹਾਦਰ ਸ਼ਾਹ ਵੈਸੇ ਹੀ ਸੀ ਕਿ ਉੱਪਰੋਂ ਬਹਾਦਰ ਸ਼ਾਹ ਪਾਤਸ਼ਾਹ ਨਾਲ ਮਿੱਠਾ ਰਿਹਾ, ਉੱਪਰੋਂ ਪਾਤਸ਼ਾਹ ਦੇ ਨਾਲ ਵਾਅਦੇ ਵੀ ਕਰਦਾ ਰਿਹਾ, ਪਰ ਅੰਦਰੋਂ ਉਹ ਪੂਰੀ ਤਰ੍ਹਾਂ ਦੇ ਨਾਲ ਇਮਾਨਦਾਰ ਨਹੀਂ ਸੀ। ਇੱਕ ਨਾ ਅਖਬਾਰ ਨਿਕਲਦੀ ਰਹੀ ਹੈ, ਉਸ ਸਮੇਂ ਦੀ ਇੱਕ ਗੁਰਮੁਖ ਅਖਬਾਰ ਸੀ, ਉਹਦਾ ਨਾਮ ਸੀ ਅਖਬਾਰਾਤ ਏ ਦਰਬਾਰੇ ਔਲਾ। ਇਹ ਅਖਬਾਰ ਨਿਕਲਦੀ ਸੀ ਜੀ ਇੱਕ, ਇਹ ਅਖਬਾਰ ਅੱਜ ਦੀ ਤਰ੍ਹਾਂ ਨਹੀਂ ਸੀ ਵੀ ਹਰ ਇੱਕ ਬੰਦੇ ਨੂੰ ਮਿਲਦੀ ਸੀ। ਅਖਬਾਰਾਤ ਏ ਦਰਬਾਰੇ ਮੌਲਾ ਇਹ ਇੱਕ ਅਖਬਾਰ ਨਿਕਲਦੀ ਸੀ। ਇਹ ਅਖਬਾਰ ਐਸੀ ਸੀ ਜਿਹੜੀ ਜਿਤਨੇ ਵੀ ਛੋਟੀਆਂ ਛੋਟੀਆਂ ਰਿਆਸਤਾਂ ਦੇ ਰਾਜੇ ਹੁੰਦੇ ਸੀ, ਜਿਵੇਂ ਰਾਜਪੂਤਾਨਾ ਦੇ ਛੋਟੇ ਛੋਟੇ ਰਿਆਸਤਾਂ ਦੇ ਰਾਜੇ ਸੀ, ਜਾਂ ਜਿਹੜੇ ਮੁਗਲੀਆ ਹਕੂਮਤ ਦੇ ਸੂਬੇਦਾਰ ਹੁੰਦੇ ਸੀ ਵੱਖ ਵੱਖ ਰਿਆਸਤਾਂ ਦੇ, ਉਹਨਾਂ ਸਾਰਿਆਂ ਦਾ ਇੱਕ ਇੱਕ ਜਿਹੜਾ ਅਹਿਲਕਾਰ ਸੀ ਉਹ ਬਾਦਸ਼ਾਹ ਦੇ ਦਰਬਾਰ ਵਿੱਚ ਹੁੰਦਾ ਸੀ, ਜਿਹਨੂੰ ਆਪਾਂ ਰਾਜਦੂਤ ਕਹਿ ਸਕਦੇ ਹਾਂ, ਉਹ ਬਾਦਸ਼ਾਹ ਦੇ ਦਰਬਾਰ ਵਿੱਚ ਰਹਿੰਦਾ ਸੀ ਹਰ ਸਮੇਂ। ਅਤੇ ਜੋ ਜੋ ਬਾਦਸ਼ਾਹ ਦੇ ਦਰਬਾਰ ਵਿੱਚ ਰੋਜ਼ਾਨਾ ਦਾ ਜੋ ਰੋਜ਼ ਨਾਮਚਾ ਹੁੰਦਾ ਸੀ, ਜੋ ਜੋ ਘਟਨਾਵਾਂ ਰੋਜ਼ਾਨਾ ਬਾਦਸ਼ਾਹ ਦੇ ਦਰਬਾਰ ਵਿੱਚ ਹੁੰਦੀਆਂ ਸਨ, ਉਹ ਜਿਹੜੇ ਅਹਿਲਕਾਰ ਉਹ ਰਾਜਦੂਤ ਹੁੰਦੇ ਸੀ, ਉਹ ਆਪੋ ਆਪਣੀ ਰਿਆਸਤ ਦੇ ਸੂਬੇ ਨੂੰ ਜਾਂ ਆਪਣੀ ਆਪਣੀ ਰਿਆਸਤ ਦੇ ਰਾਜੇ ਨੂੰ ਉਹ ਸਾਰੀ ਖਬਰ ਭੇਜਿਆ ਕਰਦੇ ਸੀ ਵੀ ਅੱਜ ਬਾਦਸ਼ਾਹ ਨੇ ਇਹ ਹੁਕਮ ਕੀਤਾ, ਅੱਜ ਬਾਦਸ਼ਾਹ ਦੇ ਦਰਬਾਰ ਇਹ ਚੀਜ਼ ਹੋਈ। ਉਹ ਬਾਦਸ਼ਾਹ ਵੱਲੋਂ ਨਿਯੁਕਤ ਕੀਤੇ ਜਾਂਦੇ ਸੀ ਵੀ ਜੋ ਮੈਂ ਹੁਕਮ ਕਰਦਾ, ਜੋ ਮੇਰੇ ਦਰਬਾਰ ਵਿੱਚ ਹੁੰਦਾ, ਉਹ ਆਪੋ ਆਪਣੀਆਂ ਰਿਆਸਤਾਂ ਦੇ ਮੁਖੀਆਂ ਨੂੰ ਭੇਜੋ। ਉਹਨੂੰ ਕਿਹਾ ਜਾਂਦਾ ਸੀ ਅਖਬਾਰ ਏ ਮੌਲਾ, ਇਹ ਅਖਬਾਰ ਇਹ ਗੁਰਮੁਖੋ ਅਖਬਾਰ ਸੀ ਇਸ ਤਰ੍ਹਾਂ ਦਾ। ਉਹਦੇ 'ਚ ਰੋਜ਼ਾਨਾ ਦੇ ਰੋਜ਼ ਨਾਮਚੇ ਸਨ, ਉਹਦੇ ਮੁਤਾਬਕ ਇਹ ਮੰਨਿਆ ਜਾਂਦਾ ਵੀ ਜਿਹੜਾ ਬਾਦਸ਼ਾਹ ਬਹਾਦਰ ਸ਼ਾਹ ਸੀ, ਅਸਲ ਦੇ ਵਿੱਚ ਉਹਨੂੰ ਤਿੰਨ ਸਮੱਸਿਆਵਾਂ ਸੀ। ਇੱਕ ਤਾਂ ਉਹ ਨਿੱਜੀ ਤੌਰ ਦੇ ਉੱਪਰ ਨਹੀਂ ਸੀ ਚਾਹੁੰਦਾ ਵੀ ਸਤਿਗੁਰੂ ਪਾਤਸ਼ਾਹ ਦੇ ਵਾਅਦੇ ਪੂਰੇ ਕੀਤੇ ਜਾਣ, ਕਿਉਂਕਿ ਕਿਤੇ ਨਾ ਕਿਤੇ ਉਹ ਆਪਣੇ ਪੁਰਾਣੇ ਜਿਹੜੇ ਰਾਜੇ ਸਨ ਬਾਦਸ਼ਾਹ ਆਪਣੇ ਪੂਰਵਜ਼ਾਂ ਵਰਗਾ ਹੀ ਸੀ ਸਾਰਾ। ਦੂਜਾ ਜਿਹੜਾ ਬਹਾਦਰ ਸ਼ਾਹ ਸੀ ਉਹ ਕਿਉਂ ਵਾਅਦਿਆਂ ਤੋਂ ਮੁੱਕਰਿਆ, ਦੂਜਾ ਕਾਰਨ ਇਹ ਸੀ ਕਿ ਜਿਹੜਾ ਬਹਾਦਰ ਸ਼ਾਹ ਤਖ਼ਤ ਉੱਤੇ ਭਾਵੇਂ ਬੈਠ ਗਿਆ ਪਰ ਜਿਹੜੇ ਉਹਦੇ ਦੂਜੇ ਦੋ ਭਰਾ ਸਨ ਉਹ ਬਾਗੀ ਹੋ ਗਏ ਸੀ, ਜਿਨ੍ਹਾਂ ਵਿੱਚੋਂ ਇੱਕ ਨੂੰ ਉਹਨੇ ਜਜ਼ੂ ਦੇ ਮੈਦਾਨ ਮਾਰਤਾ ਸੀ, ਪਰ ਉਹਨੇ ਦੂਜਾ ਕਾਮ ਬਖਸ਼ ਦੱਖਣ ਵਿੱਚ ਬੈਠਾ ਸੀ ਜਿਹਦੇ ਪਿੱਛੇ ਪਿੱਛੇ ਬਹਾਦਰ ਸ਼ਾਹ ਜਾ ਰਿਹਾ ਲੜਨ ਵਾਸਤੇ। ਕਾਮ ਬਖਸ਼ ਸੀ ਜਿਹੜਾ, ਉਹਦੀ ਬਹੁਤੀ ਨੀਅਤ ਸੀ ਜਿਹੜੀ ਉਹ ਔਰੰਗਜ਼ੇਬ ਬਾਦਸ਼ਾਹ ਵਰਗੀ ਛਵੀ ਬਣੀ ਹੋਈ ਸੀ ਉਹਦੀ, ਇਸ ਕਰਕੇ ਜਿਹੜੇ ਮੁਗਲੀਆ ਹਕੂਮਤ ਦੇ ਕੱਟੜਪੰਥੀ ਲੋਕ ਸਨ, ਜਿਹੜੇ ਔਰੰਗਜ਼ੇਬ ਦੀ ਨੀਤੀ ਨਾਲ ਸਹਿਮਤ ਸੀ, ਜਿਹੜੇ ਵਜ਼ੀਰ ਖਾਨ ਨੂੰ ਬੜਾ ਵੱਡਾ ਜਿਹੜਾ ਸੀ ਉਹ ਇਸਲਾਮ ਦਾ ਬਹੁਤ ਵੱਡਾ ਰੱਖਿਅਕ ਮੰਨਦੇ ਸੀ, ਉਹ ਬਾਦਸ਼ਾਹ ਦੇ ਆਸੇ ਪਾਸੇ ਸੀ ਸਾਰੇ। ਜਿਵੇਂ ਹੁੰਦਾ ਨਾ ਕਈ ਵਾਰ ਵੀ ਬਾਦਸ਼ਾਹ ਤਾਂ ਬਦਲ ਗਿਆ ਪਰ ਉਹਦੇ ਵਜ਼ੀਰ ਉਹਦੇ ਅਹਿਲਕਾਰ ਉਹੀ ਰਹਿੰਦੇ ਆ, ਇਹੀ ਬਹਾਦਰ ਸ਼ਾਹ ਦੇ ਨਾਲ ਹੋਇਆ। ਬਾਦਸ਼ਾਹ ਬਦਲ ਗਿਆ ਪਰ ਜਿਹੜੇ ਉਹਦੇ ਅਹਿਲਕਾਰ ਜਿਹੜੇ ਮੰਤਰੀ ਸੀ ਉਹ ਜਿਹੜੇ ਕੰਮ ਕਰਦੇ ਸੀ ਔਰੰਗਜ਼ੇਬ ਦੇ ਨਾਲ ਉਹੀ ਅਹਿਲਕਾਰ ਮੰਤਰੀ ਔਰ ਬਹਾਦਰ ਸ਼ਾਹ ਨਾਲ ਕੰਮ ਕਰਦੇ ਆ, ਉਹ ਸਾਰੇ ਦੇ ਸਾਰੇ ਸਨ ਜਿਹੜੇ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਿਰੋਧੀ ਸੀ। ਇਸ ਕਰਕੇ ਉਹ ਕਦੇ ਨਹੀਂ ਸੀ ਚਾਹੁੰਦੇ ਵੀ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਬਹੁਤਾ ਮੇਲ ਮਿਲਾਪ ਰੱਖੇ ਅਤੇ ਵਜ਼ੀਰ ਖਾਨ ਦੇ ਉੱਤੇ ਕੋਈ ਬਹੁਤੀ ਵੱਡਾ ਐਕਸ਼ਨ ਲਿਆ ਜਾਵੇ, ਔਰੰਗ ਉਹਦੇ ਬਾਦਸ਼ਾਹ ਦੇ ਦਰਬਾਰ ਹੀ ਨਹੀਂ ਸੀ ਇਹ ਗੱਲ ਚਾਹੁੰਦੇ। ਅਤੇ ਬਹਾਦਰ ਸ਼ਾਹ ਨੂੰ ਇਸ ਗੱਲ ਦੀ ਖਬਰ ਸੀ ਵੀ ਜੇਕਰ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਮੰਨ ਕੇ ਵਜ਼ੀਰ ਖਾਨ ਦੇ ਉੱਤੇ ਹਮਲਾ ਕਰਾਂਗਾ ਤਾਂ ਹੋ ਸਕਦਾ ਜਿਹੜੇ ਕੱਟੜਪੰਥੀ ਲੋਕ ਨੇ, ਮੇਰੇ ਦਰਬਾਰ ਦੇ ਅਹਿਲਕਾਰ ਨੇ, ਜਾਂ ਜਿਹੜੇ ਮੇਰੀਆਂ ਰਿਆਸਤਾਂ ਦੇ ਹੋਰ ਸੂਬੇਦਾਰ ਨੇ, ਉਹ ਬਗਾਵਤ ਕਰ ਦੇਣ, ਇਸ ਕਰਕੇ ਮੇਰੇ ਕੋਲੋਂ ਤਖ਼ਤ ਖੁੱਸ ਸਕਦਾ। ਆਪਣੇ ਤਖ਼ਤ ਨੂੰ ਬਚਾਉਣ ਦੀ ਖਾਤਰ ਜਿਹੜਾ ਸੀ ਉਹ ਬਾਦਸ਼ਾਹ ਵਾਅਦਿਆਂ ਤੋਂ ਮੁੱਕਰ ਗਿਆ। ਦੂਜਾ ਕਾਰਨ ਇਹ ਸੀ। ਤੀਜਾ ਕਾਰਨ, ਵਜ਼ੀਰ ਖਾਨ ਦੇ ਨਾਲ ਬਾਦਸ਼ਾਹ ਬਹਾਦਰ ਸ਼ਾਹ ਦਾ ਨਿੱਜੀ ਵੀ ਸਨੇਹ ਸੀ, ਨਿੱਜੀ ਵੀ ਪਿਆਰ ਸੀ।
तां बड़े ध्यान नाल समझो, क्योंकि जदों औरंगजेब की मौत हुंदी है उहदे दो पुत्र दक्खण विच सी, जिहड़ा बहादुर शाह सी मुअज़्ज़म ए गुरमुख जमरौद वल सी उधर काबल दे वल, जदों उत्थों चलदा है ते सब तो पहला लाहौर पहुँचदा, लाहौर का सूबेदार 4 लाख रुपया सी जिहड़ा उस समय वह बहादुर शाह नूं दिंदा, क्योंकि जंग लड़नी सी अपने भरावां दे नाल, इस करके पैसे की बड़ी लोड़ सी। ते जदों अपनियां फौजां दे नाल बहादुर शाह की पदवी प्राप्त करके जदों अपनियां फौजां नाल सरहंद वह पहुँचया तो सरहंद वजीर खान ने 8 लाख रुपये की भारी रकम उहदी मदद लई दित्ती सी। जदों वह फिर दिल्ली पहुँचदा, दिल्ली के अहरकारा ने 24 लाख रुपया दिता खजाने के विचों बहादुर शाह नूं, इस करके वो जंग लड़ सकिया ना अपने भरावां दे नाल। इस करके तख्त के उत्ते बिठाउण दे जिहड़ी पैसे की मदद सी, वजीर खान ने पैसे दे वजों बहादुर शाह की मदद की सी, इस करके वो एहसान भी मनदा सी। तां चौथा कारण एक होर सी जिहड़ा सब तो वड्डा कारण सी, तुहानूं याद होएगा शायद तुसीं इतिहास के जानकार सज्जन बैठे हो, गुरु अर्जन देव पातशाह जी नूं शहीद करन विच नक्शबंदी लहर का बहुत वड्डा हाथ सी। नक्शबंदी लहर सी उस समय की जिहड़ी उही चिट्ठियां लिखती रही जहांगीर बादशाह नूं, जिहड़ा नक्शबंदी लहर का मुख केंद्र सी उह सरहंद सी। तुसीं अज वी जदों आपां सरहंद जाने आ ते जिहड़ा गुरमुखो गड्डी दी रेल लाइन है उहनूं पार करके बाबा मोती राम मेहरा दा जिहड़ा गुरद्वारा साहिब बणिया होइआ उहदे सामने मुसलमानां दा रोजा शरीफ बणिया होइआ है। रोजा शरीफ ਉਹ ਥਾਂ ਹੈ ਜਿੱਥੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਉਣ ਵਾਲੇ ਪਾਪੀ ਨਕਸ਼ਬੰਦੀਆਂ ਦੇ ਮੁਖੀਆਂ ਦੀਆਂ ਕਬਰਾਂ ਬਣੀਆਂ ਹੋਈਆਂ ਨੇ ਅਤੇ ਮੁਸਲਮਾਨ ਜਾ ਕੇ ਮੱਥਾ ਟੇਕਦੇ ਨੇ ਉੱਥੇ। ਉਹਨਾਂ ਜਿਹੜੇ ਉਹ ਨਕਸ਼ਬੰਦੀ ਲੈਦੇ ਉਸ ਸਮੇਂ ਮੁਖੀ ਸਨ, ਜਿਹੜੇ ਮੈਨੂੰ ਨਾਂ ਥੋੜ੍ਹੇ ਜਿਹੇ ਵਿਸਰ ਗਏ ਉਹਨਾਂ ਦੇ, ਉਹਦਾ ਜਿਹੜਾ ਅੱਗੇ ਖਾਨਦਾਨੀ ਗੱਦੀ ਚੱਲਦੀ ਸੀ ਉਹਦੇ ਉੱਤੇ ਸੈਯਦ ਜ਼ਬੈਰ ਬੈਠਾ ਸੀ। ਜਦੋਂ ਸਰਹੰਦ ਵਿੱਚ ਵਜ਼ੀਰ ਖਾਂ ਹੈ ਉਦੋਂ ਸੈਯਦ ਜ਼ੁਬੈਰ ਹੈ ਜਿਹੜਾ ਉਹ ਨਕਸ਼ਬੰਦੀ ਲਹਿਰ ਦਾ ਮੁਖੀ ਸੀ ਉਸ ਸਮੇਂ ਦਾ, ਸੈਯਦ ਜ਼ੁਬੈਰ। ਅਤੇ ਸੈਯਦ ਜੋ ਜ਼ੁਬੈਰ ਸੀ ਜਿਹੜਾ ਉਹਦਾ ਬਹੁਤ ਪਿਆਰ ਸੀ ਵਜ਼ੀਰ ਖਾਂ ਦੇ ਨਾਲ, ਅਤੇ ਨਕਸ਼ਬੰਦੀ ਲਹਿਰ ਇਸਲਾਮ ਦੇ ਵਿੱਚ ਕੱਟੜਪੰਥੀਆਂ ਦੀ ਲਹਿਰ ਮੰਨੀ ਜਾਂਦੀ ਹੈ। ਬਹੁਤ ਕੱਟੜਪੰਥੀ ਲੋਕ ਸਨ ਜਿਹੜੇ ਮੁਸਲਮਾਨ ਇਹਦੇ ਨਾਲ ਸਹਿਮਤ ਸੀ, ਇਸ ਕਰਕੇ ਇਹ ਇੱਕ ਧਾਰਮਿਕ ਸੰਸਥਾ ਸੀ ਜੀ। ਨਕਸ਼ਬੰਦੀ ਲਹਿਰ ਇੱਕ ਮੁਸਲਮਾਨਾਂ ਦੀ ਧਾਰਮਿਕ ਸੰਸਥਾ ਸੀ, ਅਤੇ ਧਾਰਮਿਕ ਸੰਸਥਾ ਦਾ ਮੁਖੀ ਹੁੰਦੇ ਸਨ ਉਹ ਅਸਲ ਦੇ ਵਿੱਚ ਆਮ ਲੋਕਾਂ 'ਤੇ ਬੜਾ ਪ੍ਰਭਾਵ ਰੱਖਦੇ ਸੀ। ਇਸ ਕਰਕੇ ਜੇਕਰ ਬਾਦਸ਼ਾਹ ਵਜ਼ੀਰ ਖਾਨ ਦੇ ਉੱਤੇ ਕੋਈ ਐਕਸ਼ਨ ਲੈਂਦਾ ਸੀ ਅਤੇ ਨਕਸ਼ਬੰਦੀ ਲਹਿਰ ਦੇ ਜਿਹੜੇ ਮੁਖੀ ਸਨ ਉਹ ਬਾਦਸ਼ਾਹ ਦੇ ਖਿਲਾਫ ਹੋ ਸਕਦੇ ਸੀ। ਔਰ ਉਸ ਤੋਂ ਬਾਅਦ ਨਕਸ਼ਬੰਦੀ ਲਹਿਰ ਦਾ ਜੋ ਮੁਖੀ ਫਤਵਾ ਜਾਰੀ ਕਰਦਾ ਸੀ ਉਹ ਆਮ ਲੋਕਾਂ ਉੱਤੇ ਪ੍ਰਭਾਵ ਪਾਉਂਦਾ ਸੀ, ਇਸ ਕਰਕੇ ਨਕਸ਼ਬੰਦੀ ਲਹਿਰ ਦੇ ਜਿਹੜੇ ਪ੍ਰਭਾਵ ਹੇਠ ਲੋਕ ਸਨ ਬਾਦਸ਼ਾਹ ਦੇ ਉਹ ਖਿਲਾਫ ਹੋ ਸਕਦੇ ਸੀ। ਇੱਕ ਸਬੰਧ ਕਿ ਨਕਸ਼ਬੰਦੀ ਲਹਿਰ ਦੇ ਮੁਖੀਆਂ ਦਾ ਵਜ਼ੀਰ ਖਾਨ ਦੇ ਵੱਲ ਹੋਣਾ ਇਹ ਵੀ ਇੱਕ ਬਹੁਤ ਵੱਡਾ ਕਾਰਨ ਸੀ, ਬਾਦਸ਼ਾਹ ਡਰਦਾ ਸੀ ਇਹਨਾਂ ਗੱਲਾਂ ਤੋਂ। 4 ਕਾਰਨ ਸਨ ਜੀ ਵਾਅਦੇ ਤੋਂ ਮੁੱਕਰਨ ਦੇ। ਪਹਿਲਾ ਕਾਰਨ ਇਹ ਸੀ ਜਿਵੇਂ ਆਪਾਂ ਪਹਿਲਾਂ ਵਿਚਾਰਿਆ ਵੀ ਬਾਦਸ਼ਾਹ ਦਾ ਸੁਭਾਅ ਸੀ ਜਿਹੜਾ ਉਹ ਹੀ ਬੇਈਮਾਨੀ ਵਾਲਾ ਸੀ, ਸੁਹਿਰਦ ਨਹੀਂ ਸੀ ਉਹ। ਦੂਜਾ ਜਿਹੜੇ ਉਹਦੇ ਅਹਿਲਕਾਰ ਦਰਬਾਰੀ ਸਨ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਿਰੋਧੀ ਅਤੇ ਔਰੰਗਜ਼ੇਬ ਬਾਦਸ਼ਾਹ ਦੇ ਜਿਹੜੀ ਮੱਤ ਸੀ ਉਹਦੀ ਕੱਟੜਪੰਥੀ ਉਹਦੇ ਸਹਿਯੋਗੀ ਸਨ। ਤੀਸਰਾ ਵਜ਼ੀਰ ਖਾਨ ਨੇ ਤਖ਼ਤ ਉੱਤੇ ਬੈਠਣ ਤੋਂ ਪਹਿਲਾਂ ਬਹਾਦਰ ਸ਼ਾਹ ਦੀ ਪੈਸੇ ਦੇ ਨਾਲ ਮਦਦ ਕੀਤੀ ਸੀ ਔਰ ਉਹਦੇ ਇਨਾਮ ਦੇ ਵਜੋਂ, ਮੈਂ ਅੱਜ ਸਵੇਰੇ ਪੜ੍ਹ ਰਿਹਾ ਸੀ, ਉਹਦੇ ਇਨਾਮ ਦੇ ਵਜੋਂ ਜਦੋਂ ਬਹਾਦਰ ਸ਼ਾਹ ਉਹਨੂੰ ਤਖ਼ਤ ਦੇ ਉੱਤੇ ਬੈਠਦਾ ਅਤੇ ਉਹ ਫਿਰ ਜਿਹੜੀ ਸਰਹੰਦ ਦੇ ਸੂਬੇਦਾਰ ਦੀ ਜ਼ਾਤ ਸੀ ਨਾ ਉਹ 1500 ਦੀ ਅਤੇ ਸਵਾਰਾਂ ਦੀ ਜਿਹੜੀ ਸੀ ਉਹ 3500 ਦੀ ਸੀ, ਜਿਹਦੇ ਇਨਾਮ ਦੇ ਵਜੋਂ ਜਦੋਂ ਬਹਾਦਰ ਸ਼ਾਹ ਤਖ਼ਤ ਦੇ ਉੱਤੇ ਬੈਠਦਾ ਅਤੇ ਵਜ਼ੀਰ ਖਾਨ ਦੀ ਜਿਹੜੀ ਜ਼ਾਤ ਹੈ ਉਹ 5000 ਅਤੇ ਘੋੜਸਵਾਰਾਂ ਦੀ ਗਿਣਤੀ 6000 ਕਰ ਦਿੱਤੀ ਜਾਂਦੀ ਹੈ, ਭਾਵ ਕਿ ਉਹਨੂੰ ਤਾਕਤ ਹੋਰ ਦੇ ਦਿੱਤੀ ਜਾਂਦੀ ਹੈ ਵਜ਼ੀਰ ਖਾਨ ਨੂੰ। ਤਾਂ ਇਹ ਵੀ ਕਾਰਨ ਸੀ
फिर जिहड़ा सी ओ नक्शबंदी लहर दे मुखी दास वजीर खान दा सहयोगी होना यह भी एक बहुत वड्डा कारण सी। बादशाह दा जिहड़ा राज सी ओ जे पक्के पैरी नहीं सी होया, इस करके उन्हूं तख्त खुसण दी डर सी, इस करके वह गुरु गोबिंद सिंह पातशाह ने किए सारे वादियां तो यह कह के मुकर गया भी पातशाह बचन मैनू याद ने पर जद तक मेरा राज पक्का नहीं ना हो जाता उदों तक मैं इन्हां वादियां नूं पूरा नहीं कर सकता। तो वह मुकर गया जी सारे वादियां तो। हुण गुरु गोबिंद सिंह पातशाह ने फिर ये जदों ये पता लग गया पातशाह नूं भी बादशाह एक तरह का जवाब दे रहे हैं मुकर रहे अपने वादियां तो, फिर सतगुरु पातशाह ने जिहड़ा दूजा अपना फैसला सी कि हलाल अस्त बुरदनबा शमशीर दस्त भी जदों सारे हीले टप जाण फिर तलवार उठाउणा जय जय, फिर सतगुरु पातशाह ने फैसला किया भी जो काम असी बहादुर शाह दे राही करवाउणा चाहुंदे सी वह काम हुण साडे सिख आप करनगे। फिर पातशाह ने गुरमुखों फैसला लिया बाबा बंदा सिंह बहादुर नूं पंजाब भेजण दा। हो सकता है जे बादशाह हामी भर दिंदा ते पातशाह नूं बंदा सिंह बहादुर नूं पंजाब वल भेजना ना पैंदा। फिर धन गुरु गोबिंद सिंह पातशाह ने क्योंकि हुण बंदा सिंह बहादुर नूं बड़ा जिहड़ा सी कई दिन हो गए सन पातशाह दी संगत करदियां होइआं रोजाना गुरमुखों ओ आनंदपुर साहिब दीआं गल्लां सिखां दे कोलों सुणदा सी, गुरु दी संगत रोजाना करदा सी, पातशाह दे नाल नाल बंदा सिंह बहादुर रहिंदा किवें पातशाह आनंदपुर साहिब जुल्म दा टाकरा करदे रहे, किवें चमकौर दीआं कड़ी दीआं शहीदियां होईआं, किवें सरहंद दी धरती दे उत्ते गुरु के पुत्रां नूं कोह के शहीद कीता गया, किवें पातशाह चढ़दी कला दे विच विचरे, किवें मुक्तसर साहिब दी जंग होई, एक एक इतिहास दी जिहड़ी गाथा सी ओह बंदा सिंह ने गुरु के सिखां दे कोलों सुणी। ते जिवें जिवें गुरमुखो सुनदा गया उहदे अंदर दा राजपूत खून जिहड़ा ओह किलो गर्म हुंदा गया क्योंकि सी तां ओह राजपूत खत्री ना, अंदर उहदे गुरमुखो लड़न दा जज्बा ते सी। दूजी ओहनूं सतगुरु पातशाह ने फिर सारी जदों देखिया भी बंदा सिंह बहादुर एक योग योधा है, उहदे अंदर रगां दे अंदर एक बहादुरी बहादुरां दा खून है, फिर पातशाह ने उहदे नाल सारियां गल्लां बातां कीतियां ते उहने फिर पातशाह दे कोलों खंडे बाटे दी पहुल लई। पातशाह ने खंडे बाटे दी पहुल छका के उहदा नाम बंदा सिंह रख दिता। कहिंदा सी पातशाह मैं तुहाडा बंदा हाँ, पातशाह कहिंदे तू साडा सिंह वी है, नाल बंदा सिंह गुरमुख उहदा नाम रखिया। पातशाह ने फिर सिखां दा जिहड़ा सी उहनूं जरनैल बनाया, भावें कि पातशाह दे नाल पुरातन सिख भी मौजूद ने उस समय, इहनूं तां बड़े ध्यान नाल समझो कई सिख ऐसे सन जिहड़े आनंदपुर साहिब ही पातशाह दे नाल रहे ते हजूर साहिब ही नाल ने, पर गुरमुखों गुरु पातशाह योगता नूं देख के हर एक सिख दे जिहड़ा सी ओह योगता दे हिसाब दे नाल पातशाह फैसला करदे सन। पातशाह ने देखिया भी इहदे कोले जिथे इहदे इहने योग की कमाई कीती है, जिथे इहने अपने शरीर नूं साधिया है, जिथे ये दुनियावी पदार्थां दीआं भुखां वाशनावां तो उपर है, इस करके पातशाह ने सारे पासों तों देखदा होइआं बंदा सिंह बहादुर नूं फिर पातशाह ने सिखां दा जरनैल सिख फौज दा जरनैल बनाया। ये कह लो पातशाह ने सिखां दा जरनैल नहीं सिख फौज का जरनैल पातशाह ने बना दिता। फिर नाल हुक्म किया कह लगे, फिर पातशाह ने भरे दरबार जेड़े 17 बंदियां दी नाम बहादुर शाह दिते सन उही 17 बंदियां दे नाम पातशाह ने फिर बंदा सिंह बहादुर नूं दिते कि तू आ काम करना है, ये जुल्म का नाश करना है गुरमुखो, ये पापी ने इस धरती के उत्ते अकिरत कण लोग ने। तो बंदा सिंह बहादुर नूं कहा इन्हों सजावां जरूर देनिया ने क्योंकि भावें असी ना गुरमुख जो असी रतन सिंह भंगू नूं पढ़ते हैं कदे गुरु कृपा करे आपां पंथ प्रकाश दी जिहड़ी विचार है वह मेरा बड़ा मन है भी वह एक बार संत जरूर की जाए।
ਜਦੋਂ ਬੰਦਾ ਪੰਥ ਪ੍ਰਕਾਸ਼ ਦੀ ਗੱਲ ਲੱਗਦਾ ਸੀ ਪੰਗੂ ਲਿਖਦੇ ਨੇ ਨਾ, ਉਹ ਲਿਖਦੇ ਨੇ ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਪੰਕਤੀਆਂ ਨੇ ਉਹਦੇ ਵਿੱਚ ਕਿ ਆਪਣੇ ਵੱਡੇ ਪੁੱਤਰਾਂ ਦੇ ਸ਼ਹੀਦ ਹੋਣ ਦਾ ਰੋਸ ਨਹੀਂ ਸੀ ਕੋਈ, ਕਿਉਂਕਿ ਪਾਤਸ਼ਾਹ ਇਹ ਗੱਲ ਜਾਣਦੇ ਸਨ ਵੀ ਸਾਡੇ ਪੁੱਤਰ ਲੜ ਕੇ ਜੂਝ ਕੇ ਸ਼ਹੀਦ ਹੋਏ ਯੋਧਿਆਂ ਦੇ ਵਾਂਗ ਬਹਾਦਰਾਂ ਦੇ ਵਾਂਗ ਸੰਸਾਰ ਤੋਂ ਗਏ ਨੇ। ਇਸ ਕਰਕੇ ਪਾਤਸ਼ਾਹ ਨੂੰ ਬੜਾ ਮਾਣ ਸੀ ਆਪਣੇ ਪੁੱਤਰਾਂ ਦੇ ਉੱਪਰ। ਪਤਨ ਸਿੰਘ ਭੰਗੂ ਲਿਖਦੇ ਨੇ ਕਹਿਣ ਲੱਗੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆਪਣੇ ਛੋਟੇ ਪੁੱਤਰਾਂ ਦੇ ਸ਼ਹੀਦ ਹੋਣ ਦੀ ਖਬਰ ਮਿਲੀ ਸੀ ਨਾ, ਉਦੋਂ ਪਾਤਸ਼ਾਹ ਦੇ ਨੇਤਰਾਂ ਦੇ ਵਿੱਚੋਂ ਪਾਣੀ ਵਹਿ ਤੁਰਿਆ ਸੀ ਵੀ ਕਿੱਦਾਂ ਕੋਹ ਕੇ ਸ਼ਹੀਦ ਕੀਤਾ ਹੋਵੇਗਾ। ਦੇਖੋ ਅਸੀਂ ਭਾਵੇਂ ਕਹਿ ਦਿੰਦੇ ਹਾਂ ਵੀ, ਪਰ ਅਸਲ ਪਿਤਾ ਦਾ ਜਿਹੜਾ ਹਿਰਦਾ ਨਾ, ਅਸੀਂ ਉਸ ਨੂੰ ਇਹ ਨਾ ਗੁਰੂ ਨੂੰ ਪੱਥਰ ਦਿਲ ਨਾ ਸਮਝ ਗਏ, ਇੱਦਾਂ ਵੀ ਪੱਥਰ ਦਿਲ ਸਨ ਗੁਰੂ ਪਾਤਸ਼ਾਹ, ਇੱਦਾਂ ਦਾ ਨਹੀਂ ਸੀ। ਇਸ ਕਰਕੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਸੀ ਨਾ, ਉਹਨੇ ਸਿੱਖਾਂ ਦੇ ਅੰਦਰ ਵੀ ਰੋਹ ਪੈਦਾ ਕੀਤਾ ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੀ ਸੰਸ਼ੇ ਉਹ ਛੋਟਿਆਂ ਦੀ ਸ਼ਹੀਦੀ ਤੋਂ ਬਾਅਦ ਰੋਹ ਵਿੱਚ ਆਏ ਸਨ। ਤਾਂ ਹੀ ਕਿਹਾ ਸੀ ਤੁਰਕਾਂ ਦੀ ਜੜ ਪੁੱਟੀ ਗਈ ਹੈ। ਇਸ ਕਰਕੇ ਪਾਤਸ਼ਾਹ ਵਜ਼ੀਰ ਖਾਨ ਨੂੰ ਕਿਸੇ ਵੀ ਤਰੀਕੇ ਨਾਲ ਮਾਫ਼ ਨਹੀਂ ਸੀ ਕਰਨਾ ਚਾਹੁੰਦੇ। ਬੰਦਾ ਸਿੰਘ ਬਹਾਦਰ ਨੂੰ ਗੁਰਮੁਖੋ ਪਾਤਸ਼ਾਹ ਨੇ ਫਿਰ 5 ਤੀਰ ਦਿੱਤੇ, 5 ਸਿੱਖ ਦਿੱਤੇ ਅਤੇ ਕਹਿਣ ਲੱਗੇ ਹੁਣ ਤੂੰ ਪੰਜਾਬ ਦੀ ਧਰਤੀ 'ਤੇ ਜਾ ਅਤੇ ਇਹਨਾਂ ਜ਼ਾਲਮਾਂ ਦਾ ਤੂੰ ਨਾਸ਼ ਕਰਨਾ। ਬੰਦਾ ਸਿੰਘ ਬਹਾਦਰ ਨੇ ਕਿਹਾ ਸੀ ਸਤਿਗੁਰੂ ਪਾਤਸ਼ਾਹ, ਇੰਨੀ ਵੱਡੀ ਹਕੂਮਤ ਨਾਲ ਟਕਰਾਉਣਾ ਹੈ। ਦੇਖੋ ਉਹ ਹਕੂਮਤ ਗੁਰਮੁਖੋ ਜਿਹੜੀ 7 ਪੀੜ੍ਹੀਆਂ ਤੋਂ ਹਿੰਦੁਸਤਾਨ 'ਤੇ ਰਾਜ ਕਰਦੀ ਪਈ ਸੀ, ਜਿਹੜੀ 7 ਪੀੜ੍ਹੀਆਂ ਤੋਂ ਇਹ ਕਹਿ ਲਓ ਵੀ ਰਾਜ ਚੱਲਦਾ ਪਿਆ ਜਿਨ੍ਹਾਂ ਦਾ, ਉਹਦੇ ਨਾਲ ਟਕਰਾਉਣਾ ਹੈ। ਅਤੇ ਪਾਤਸ਼ਾਹ ਨੇ ਕੀ ਦਿੱਤਾ, 5 ਤੀਰ ਅਤੇ 5 ਸਿੰਘ ਤੋਰੇ ਪਾਤਸ਼ਾਹ ਦੇ ਨਾਲ, ਨਗਾਰਾ ਦਿੱਤਾ ਨਾਲ, 5 ਤੀਰ ਦਿੱਤੇ ਨਾਲ। ਸਤਿਗੁਰੂ ਪਾਤਸ਼ਾਹ ਜੀ ਨੇ ਇੱਕ ਝੰਡਾ ਦਿੱਤਾ ਅੱਗੇ ਅੱਗੇ, ਨੀਲਾ ਨਿਸ਼ਾਨ ਦਿੱਤਾ, ਔਰ ਬੰਦਾ ਸਿੰਘ ਬਹਾਦਰ ਨੂੰ ਪਾਤਸ਼ਾਹ ਜੀ ਨੇ ਪੰਜਾਬ ਵੱਲ ਤੋਰ ਦਿੱਤਾ। ਤੁਰਦਿਆਂ ਹੋਇਆਂ ਉਹਨੇ ਕਿਹਾ ਸੀ ਪਾਤਸ਼ਾਹ, ਇੰਨੀ ਵੱਡੀ ਹਕੂਮਤ ਨਾਲ ਟਕਰਾਉਣਾ ਹੈ, ਮੇਰੇ ਕੋਲ ਤਾਕਤ ਕਿਹੜੀ ਹੋਵੇਗੀ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਭਾਈ, ਗੁਰੂ ਨਾਨਕ ਦੀ ਰਹਿਮਤ ਸਦਾ ਤੁਹਾਡੇ ਸਿਰ ਦੇ ਉੱਪਰ ਹੈ, ਜਦੋਂ ਵੀ ਕੋਈ ਰਸਤਾ ਨਾ ਮਿਲੇ, 5 ਸਿੱਖ ਇਕੱਠੇ ਹੋਇਓ ਜੇ ਅਤੇ ਉਸ ਪਰਮਾਤਮਾ ਰੂਪ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਿਓ ਜੇ, ਤੁਹਾਡੀ 5 ਦੀ ਅਰਦਾਸ ਵਿੱਚ ਇੰਨੀ ਕੁ ਸ਼ਕਤੀ ਹੈ ਕਿ ਹਰ ਥਾਂ ਦੇ ਉੱਤੇ ਫਤਿਹ ਹੋਵੇਗੀ। ਪਾਤਸ਼ਾਹ ਫੌਜ ਕਿਵੇਂ ਹੋਵੇਗੀ? ਅਤੇ ਪਾਤਸ਼ਾਹ ਨੇ ਕਿਹਾ ਸੀ ਪੰਜਾਬ ਧਰਤੀ ਜਾਇਓ, ਜਾ ਕੇ ਨਗਾਰੇ 'ਤੇ ਚੋਟ ਲਗਾਇਓ ਅਤੇ ਗੁਰੂ ਕੇ ਸਾਡੇ ਪੁੱਤਰਾਂ ਦਾ ਵਾਸਤਾ ਪਾ ਕੇ ਤੁਸੀਂ ਗੁਰੂ ਕੇ ਸਿੱਖਾਂ ਨੂੰ ਹੁਕਮਨਾਮੇ ਭੇਜਿਓ ਜੇ, ਸਿੱਖ ਆਪਣੇ ਆਪ ਤੁਹਾਡੇ ਵੱਲ ਆਉਣਗੇ। ਔਰ ਗੁਰਮੁਖੋ ਹੀ ਹੋਇਆ, ਕੇਵਲ 5 ਸਿੰਘਾਂ ਦਾ ਨਾਲ ਲੈ ਕੇ ਬੰਦਾ ਸਿੰਘ ਬਹਾਦਰ ਜਦੋਂ ਦਿੱਲੀ ਗੁਰਮੁਖ ਨਦੇੜ ਤੋਂ ਚੱਲਦਾ ਹੈ, ਦਿੱਲੀ ਦੇ ਪਰੇ ਟਿਕਾਣਾ ਕੀਤਾ ਅਤੇ ਜਦੋਂ ਤੁਹਾਡੇ ਸੋਨੀਪਤ ਆ ਕੇ ਉਹਨਾਂ ਸਿੰਘ ਬਹਾਦਰ ਇੱਥੇ ਠਹਿਰਦਾ ਅਤੇ ਦੇਖੋ ਪੰਜਾਬ ਤੋਂ ਲੋਕ ਚੱਲ ਚੱਲ ਕੇ ਸੋਨੀਪਤ ਪਹੁੰਚ ਗਏ ਸੀ ਬੰਦਾ ਸਿੰਘ ਬਹਾਦਰ ਦੇ ਕੋਲ, ਉਡੀਕਦੇ ਪਏ ਸਨ ਵੀ ਕੋਈ ਆਵੇ ਅਤੇ ਗੁਰੂ ਕੇ ਲਾਲਾਂ ਦਾ ਬਦਲਾ ਵਜ਼ੀਰ ਖਾਨ ਤੋਂ ਲਿਆ ਜਾਵੇ, ਲੋਕ ਉਡੀਕਦੇ ਪਏ ਸਨ। ਪਾਤਸ਼ਾਹ ਨੇ ਬੰਦਾ ਸਿੰਘ ਬਹਾਦਰ ਨੂੰ ਸਾਰੀ ਗੱਲ ਸਮਝਾ ਕੇ ਤੋੜ ਦਿੱਤਾ। ਕੁਝ ਇਤਿਹਾਸਕਾਰ ਇਹ ਵੀ ਮੰਨਦੇ ਨੇ ਵੀ ਸਤਿਗੁਰੂ ਪਾਤਸ਼ਾਹ ਆਪ ਵੀ ਵਾਪਸ ਪੰਜਾਬ ਆਉਣਾ ਚਾਹੁੰਦੇ ਸੀ। ਇਹ ਤਾਂ ਆਪਾਂ ਪਹਿਲਾਂ ਵੀ ਜਿਹੜਾ ਧੌਲਪੁਰ ਦੀ ਸੰਗਤ ਨੂੰ ਪਾਸਨ ਹੁਕਮਨਾਮਾ ਲਿਖੋ 'ਚ ਵਿਚਾਰ ਕਰ ਚੁੱਕੇ ਹਾਂ, ਪਰ ਪਾਤਸ਼ਾਹ ਜੀ ਨੇ ਪਹਿਲਾਂ ਬੰਦਾ ਸਿੰਘ ਬਹਾਦਰ ਨੂੰ ਭੇਜਿਆ, ਜਿਹਦੇ ਨਾਲ ਬਹਾਦਰ ਸ਼ਾਹ ਨੂੰ ਬੜੀ ਤਕਲੀਫ ਹੋਈ, ਕਿਉਂਕਿ ਉਹ ਅੱਗੇ ਜਾਣਾ ਚਾਹੁੰਦਾ ਸੀ ਪਰ ਉਹਨੂੰ ਖਬਰ ਮਿਲ ਗਈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਰਨੈਲ ਬਣਾ ਕੇ ਬੰਦਾ ਸਿੰਘ ਬਹਾਦਰ ਨੂੰ ਨਾਸ਼ ਕਰਨ ਦੇ ਲਈ ਪੰਜਾਬ ਵੱਲ ਭੇਜ ਦਿੱਤਾ ਹੈ। ਇਹ ਖਬਰ ਬਹਾਦਰ ਸ਼ਾਹ ਨੂੰ ਮਿਲ ਗਈ ਸੀ ਪਹਿਲਾਂ ਹੀ, ਪਰ ਹੁਣ ਤੀਰ ਸੀ ਜਿਹੜਾ ਉਹ ਨਿਕਲ ਚੁੱਕਿਆ ਸੀ ਕਮਾਨ ਦੇ ਵਿੱਚ। ਦੂਜੇ ਪਾਸੇ ਵਜ਼ੀਰ ਖਾਨ ਨੂੰ ਵੀ ਗੁਰਮੁਖੋ ਅਖਬਾਰ ਦੌਲਾ ਦੇ ਰਾਹੀਂ ਜਿਹੜੀਆਂ ਖਬਰਾਂ ਸਨ ਉਹ ਮਿਲਦੀਆਂ ਪਈਆਂ ਸੀ। ਵਜ਼ੀਰ ਖਾਨ ਇਸ ਗੱਲ ਵੱਲੋਂ ਥੋੜ੍ਹਾ ਫਿਕਰਮੰਦ ਸੀ, ਉਹਨੇ ਫਿਰ ਇੱਕ ਬਹੁਤ ਵੱਡੀ ਚਾਲ ਖੇਡੀ ਤਾਂ ਕਿ ਆਪਾਂ ਸਮਾਪਤੀ ਕਰੀਏ। ਸਰਹੰਦ ਦੇ ਰਹਿਣ ਵਾਲੇ ਦੋ ਭਰਾ ਪਠਾਨ ਭਰਾ ਸੀ,
ਗੁੱਲ ਖਾਨ ਤੇ ਅਤੌਲਾ ਖਾਨ ਇਹ ਸਰਹੰਦ ਦੇ ਰਹਿਣ ਵਾਲੇ ਸਨ ਜੀ। ਇਹਨਾਂ ਦੋਨਾਂ ਨੂੰ ਆਪਣੇ ਕੋਲ ਬੁਲਾਇਆ। ਨਾਮ ਵੈਸੇ ਵੱਖੋ ਵੱਖਰੇ ਵੀ ਆ ਜਾਂਦੇ ਨੇ ਪਰ ਪ੍ਰਚਲਿਤ ਨਾਮ ਗੁੱਲ ਖਾਨ ਤੇ ਅਤੌਲਾ ਖਾਨ ਨੇ। ਇਹਨਾਂ ਦੋਨਾਂ ਨੂੰ ਆਪਣੇ ਕੋਲ ਬੁਲਾਇਆ ਔਰ ਇਹਨਾਂ ਦੇ ਨਾਲ ਇਹ ਵਾਅਦਾ ਕੀਤਾ ਵੀ ਤੁਹਾਨੂੰ ਮੂੰਹੋਂ ਮੰਗੀ ਕੀਮਤ ਧਨ ਦਿੱਤਾ ਜਾਏਗਾ, ਤੁਸੀਂ ਕਿਸੇ ਵੀ ਤਰ੍ਹਾਂ ਜਾਓ ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਰੀਰਕ ਤੌਰ ਦੇ ਉੱਤੇ ਖਤਮ ਕਰੋ। ਇਹ ਵਜ਼ੀਰ ਖਾਨ ਦੇ ਵੱਲੋਂ ਭੇਜੇ ਹੋਏ ਸਨ। ਇਹ ਜਿਹੜੇ ਦੋ ਪਠਾਣ ਨੇ, ਇਹ ਦੋ ਪਠਾਣ ਗੁਰਮੁਖੋ ਸਰਹੰਦ ਤੋਂ ਚੱਲਦੇ ਨੇ। ਚੱਲਦਿਆਂ ਚੱਲਦਿਆਂ ਇਹ ਦਿੱਲੀ ਮਾਤਾ ਸੁੰਦਰ ਕੌਲ ਦੇ ਕੋਲ ਪਹੁੰਚ ਜਾਂਦੇ ਹੈ, ਕਿਉਂਕਿ ਗੁਰੂ ਘਰ ਦੇ ਵਿੱਚ ਮੁਸਲਮਾਨਾਂ ਦਾ ਆਉਣਾ ਕੋਈ ਬਹੁਤ ਵੱਡੀ ਵਿਸ਼ੇਸ਼ਤਾ ਗੱਲ ਨਹੀਂ ਸੀ ਹੁੰਦੀ। ਸਾਰੇ ਬਹੁਤ ਮੁਸਲਮਾਨ ਹਿੰਦੂ ਸਨ ਜਿਹੜੇ ਉਹ ਗੁਰੂ ਘਰ ਵਿੱਚ ਆਉਂਦੇ ਜਾਂਦੇ ਰਹਿੰਦੇ ਸੀ। ਇਸ ਕਰਕੇ ਮੁਸਲਮਾਨਾਂ ਦਾ ਗੁਰੂ ਘਰ ਵਿੱਚ ਆਉਣਾ ਕੋਈ ਇੱਦਾਂ ਨਹੀਂ ਸੀ ਮੰਨਿਆ ਜਾਂਦਾ ਵੀ ਕੋਈ ਸਪੈਸ਼ਲ ਗੱਲ ਹੋਵੇ। ਨੋਰਮਲ ਹੀ ਜਦੋਂ ਸੰਗਤਾਂ ਮੁਸਲਮਾਨਾਂ ਦੀਆਂ ਆਉਂਦੀਆਂ ਸਨ, ਇਸ ਕਰਕੇ ਇਹ ਵੀ ਮਾਤਾ ਦੇ ਕੋਲ ਆਉਂਦੇ ਜਾਂਦੇ ਰਹੇ। ਹੌਲੀ ਹੌਲੀ ਕਈ ਦਿਨ ਮਾਤਾ ਸੁੰਦਰ ਕੌਰ ਦੇ ਕੋਲ ਇਹ ਰਹੇ, ਦਰਸ਼ਨ ਕਰਦੇ ਰਹੇ। ਇਹਨਾਂ ਨੇ ਪੁੱਛਿਆ ਅਤੇ ਪਤਾ ਲੱਗਿਆ ਵੀ ਗੁਰੂ ਪਾਤਸ਼ਾਹ ਲਾਹੌਰ ਤੋਂ ਅੱਗੇ ਨੂੰ ਦੱਖਣ ਵੱਲ ਚਲੇ ਗਏ। ਫਿਰ ਇਹ ਦੋਨੋਂ ਸਨ ਪਠਾਣ ਸਨ ਜਿਹੜੇ, ਇਹ ਆਗਰੇ ਪਹੁੰਚਦੇ ਹੈ। ਆਗਰੇ ਤੋਂ ਫਿਰ ਇਹਨਾਂ ਨੂੰ ਖਬਰ ਮਿਲਦੀ ਹੈ ਵੀ ਗੁਰੂ ਪਾਤਸ਼ਾਹ ਬਹਾਦਰ ਸ਼ਾਹ ਦੇ ਨਾਲ ਦੱਖਣ ਨੂੰ ਚਲੇ ਗਏ ਨੇ। ਇਹ ਫਿਰ ਚੱਲਦਿਆਂ ਚੱਲਦਿਆਂ ਗੁਰਮੁਖੋ ਨੰਦੇੜ ਇਹ ਗੁਰੂ ਪਾਤਸ਼ਾਹ ਦੇ ਕੋਲ ਪਹੁੰਚ ਜਾਂਦੇ ਹੈ। ਬਹਾਦਰ ਸ਼ਾਹ ਦੀ ਫੌਜ ਦੇ ਬਹੁਤ ਸਿਪਾਹੀ ਵੀ ਰੋਜ਼ਾਨਾ ਗੁਰੂ ਪਾਤਸ਼ਾਹ ਦੇ ਮਰੀਦ ਬਣ ਚੁੱਕੇ ਸੀ। ਇਸ ਕਰਕੇ ਮੁਸਲਮਾਨ ਸਿਪਾਹੀ ਵੀ ਸ਼ਾਮ ਦੇ ਵੇਲੇ ਜਾਂ ਸਵੇਰ ਦੇ ਵੇਲੇ ਗੁਰੂ ਦਰਬਾਰ ਵਿੱਚ ਆਇਆ ਹੀ ਕਰਦੇ ਸੀ। ਇਹ ਵੀ ਜਿਹੜੇ ਦੋ ਪਠਾਣ ਸਨ, ਇਹ ਵੀ ਉਸੇ ਤਰੀਕੇ ਦੇ ਨਾਲ ਗੁਰੂ ਪਾਤਸ਼ਾਹ ਦੇ ਦਰਬਾਰ ਜਾਣ ਲੱਗ ਪਏ ਜਾਂਦੇ ਨੇ। ਗੁਰੂ ਪਾਤਸ਼ਾਹ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਵੀ ਕਰਦੇ। ਅਤੌਲਾ ਖਾਨ ਤਾਂ ਇਹਦਾ ਦੱਸਦੇ ਨੇ ਵੀ ਗੱਲਾਂ ਬਾਤਾਂ 'ਚ ਇੰਨਾ ਤੇਜ਼ ਸੀ ਵੀ ਛੇਤੀ ਗੁਰੂ ਪਾਤਸ਼ਾਹ ਦੇ ਨਾਲ ਉਹਦਾ ਕਹਿ ਲਓ ਵੀ ਬਾਹਰੀ ਤਾਰ ਉੱਤੇ ਉਹਨੇ ਇੰਜ ਸਿੱਧ ਕੀਤਾ ਵੀ ਮੈਂ ਬਹੁਤ ਪਿਆਰ ਕਰਦਾ ਪਾਤਸ਼ਾਹ ਨੂੰ। ਰੋਜ਼ਾਨਾ ਕਈ ਕਈ ਘੰਟੇ ਪਾਤਸ਼ਾਹ ਦੇ ਦਰਬਾਰ ਉਹਨਾਂ ਨੇ ਰਹਿਣਾ, ਸੇਵਾ ਕਰਨੀ। ਅਤੇ ਸਿੱਖਾਂ ਨੂੰ ਵੀ ਲੱਗਿਆ ਵੀ ਚਲੋ ਮੁਸਲਮਾਨ ਨੇ ਦੂਰ ਤੋਂ ਆਏ ਹੋਏ ਨੇ, ਇਸ ਕਰਕੇ ਪਾਤਸ਼ਾਹ ਸਨ ਜਿਹੜੇ ਉਹ ਵੀ ਸਿੱਖਾਂ ਦੇ ਵਾਂਗ ਉਹਨਾਂ ਦੇ ਨਾਲ ਪਿਆਰ ਕਰਦੇ ਸਨ ਜਿਹੜੇ। ਪਰ ਉਹਨਾਂ ਦੀ ਜਿਹੜੀ ਅੰਦਰ ਦੀ ਨੀਅਤ ਸੀ ਉਹ ਇਹ ਸੀ